ਸਤਨਾਮ ਸ੍ਰੀ ਵਾਹਿਗੁਰੂ ਜੀ ਇੱਕ ਓੰਕਾਰ ਸਤਗੁਰ ਪ੍ਰਸਾਦ ਹਰਾਮ ਕਲੀ ਪਾਤਸ਼ਾਹੀ ਦਸਵੀਂ ਰੇ ਮਨ ਐਸੋ ਕਰਸਨਿਆਸਾ ਬਨਸੇ ਸਦਨ ਸਭ ਕਰ ਸਮਝੋ ਮਨ ਹੀ ਮਾਹੇ ਉਦਸ ਰਹਾਓ ਜਤ ਕੀ ਜਟ ਜੋ ਕੋ ਮੱਜਨ ਨਿਯਮ ਕੇ ਨਖਨ ਵਢਾਓ ਗਿਆਨ ਗੁਰੂ ਆਤਮ ਉਪਦੇਸ ਸੋ ਨਾਮ ਵਿਪੂਤ ਲਗਾਓ ਅਲਪਾਹਾਰ ਸਲਪਸੀ ਨਿੰਦਰਾ ਦਇਆ ਸ਼ਿਮਾ ਤਾਨ ਪ੍ਰੀਤ ਸੇਲ ਸੰਤੋਖ ਸਦਾ ਨਰਵਾਹਿ ਬੋ ਹਵੈ ਬੋ ਤਰੇ ਗੁਣ ਅਤੀਤ ਕਾਮ ਕ੍ਰੋਧ ਹੰਕਾਰ ਲੋਭ ਹਠ ਮੋਹ ਨਾ ਮਨ ਸੋ ਲਿਆਵੈ ਤਬਹੀ ਆਤਮ ਤਤ ਕੋ ਦਰਸੇ ਪਰਮ ਪੁਰਖ ਕਹ ਪਾਵੇ ਰਾਮ ਕਲੀ ਪਾਤਸ਼ਾਹੀ ਦਸਵੀਂ ਰੇ ਮਨ ਇਹ ਵਿਦ ਜੋ ਕਮਾਉ ਸਿੰਘੀ ਸਾਚ ਅਕਪਟ ਕੰਠਲਾ ਧਿਆਨ ਵਿਪੂਤ ਚੜਾਓ ਰਹਾਉ ਤਤਿ ਗਹਉ ਆਤਮ ਬਸ ਕਰ ਕੀ ਪਿਛਾ ਨਾਮ ਆਧਾਰੰ ਬਾਜੇ ਪਰਮ ਤਾਰ ਤਤ ਹਰ ਕੋ ਉਪਜੈ ਰਾਗ ਰਸਾਰੰ ਉਗਟ ਤਾਨ ਤਰੰਗ ਰੰਗ ਅਤ ਗਿਆਨ ਗੀਤ ਬੰਧਾਨੰ ਚਕ ਚਕ ਰਹੇ ਦੇਵ ਦਾਨਬ ਮਨ ਸ਼ਕਸ਼ਕ ਵਿਯੋਮ ਵਿਬਾਨੰ ਆਤਮ ਉਪਦੇਸ਼ ਭੇਸ ਸੰਜਮ ਕੋ ਜਾਪ ਸੋ ਅਜੱਪਾ ਜਾਪੇ ਸਦਾ ਰਹੈ ਕੰਚਨ ਸੀ ਕਾਇਆ ਕਾਲ ਨ ਕਬ ਹੂੰ ਵਿਆਪੇ ਰਾਮ ਕਲੀ ਪਾਤਸ਼ਾਹੀ ਦਸਵੀਂ ਪ੍ਰਾਨੀ ਪਰਮ ਪੁਰਖ ਪਗ ਲਾਗੋ ਸੋਬਤ ਕਹਾ ਮੋਹ ਨਿੰਦਰਾ ਮੈਂ ਕਬ ਹੂ ਸੁਚੇਤ ਹੋਵੈ ਜਾਗੋ ਰਹਾਉ ਔਰਨ ਕਹਾ ਉਪਦੇਸ਼ਤ ਹੈ ਪਾਸ ਤੋਇ ਪ੍ਰਬੋਧ ਨ ਲਾਗੋ ਸਿੰਚਤ ਕਹਾ ਪਰੇ ਵਿਖਿਆਨ ਕਹ ਕਬ ਹੂ ਵਿਖੈ ਰਸਤਿਆਗੋ ਕੇਵਲ ਕਰਮ ਭਰਮ ਸੇ ਚੀਨ ਹੋ ਧਰਮ ਕਰਮ ਅਨਰਾਗੋ ਸੰਗ੍ਰਹਿ ਕਰੋ ਸਦਾ ਸਿਮਰਨ ਕੋ ਪਰਮ ਪਾਪ ਤਜ ਭਾਗੋ ਜਾਤੇ ਦੂਖ ਪਾਪ ਨਹਿ ਭੇਟ ਕਾਲ ਜਾਲ ਤੇ ਤਾਗੋ ਜੋ ਸੁਖ ਚਾਹੋ ਸਦਾ ਸਭਨ ਕੋ ਤਉ ਹਰ ਕੇ ਰਸ ਪਾਗੋ ਰਾਗ ਸੋਰਠ ਪਾਠ ਸਾਹੀ ਦਸਵੀਂ ਪ੍ਰਭ ਜੂ ਤੋ ਕਹਲਾਜ ਹਮਾਰੀ ਨੀਲ ਕੰਠ ਨਰ ਹਰ ਨਾਰਾਇਣ ਨੀਲ ਬਸਨ ਬਨਬਾਰੀ ਰਹਾਉ ਪਰਮ ਪੁਰਖ ਪਰਮੇਸ਼ਰ ਸੁਆਮੀ ਪਾਵਨ ਪਉਨ ਅਹਾਰੀ ਮਾਦਵ ਮਹਾਜੋਤ ਮਦ ਮਰਦਨ ਮਾਨ ਮੁਕੰਦ ਮੋਰਾਰੀ ਨਿਰਵਕਾਰ ਨਿਰਜੁਰ ਨਿੰਦਰਾ ਬਿਨ ਨਿਰਭਖ ਨਰਕ ਨਿਵਾਰੀ ਕਿਰਪਾ ਸਿੰਧ ਕਾਲ ਤ੍ਰੈ ਦਰਸੀ ਕੋ ਕ੍ਰਿਤ ਪ੍ਰਨਾਸਨਕਾਰੀ ਧਨਰਪਾਨ ਤ੍ਰਿਤਮਾਨ ਧਰਾਤਰ ਅਨਵਕਾਰ ਅਸੁਧਾਰੀ ਹਉ ਮਤ ਮੰਦ ਚਰਨ ਸਰਨਾਗਤ ਕਰ ਗਹਿ ਲਿਹੋ ਉਬਾਰੀ ਰਾਗ ਕਲਿਆਣ ਪਾਟਸ਼ਾਹੀ ਦਸਵੀਂ ਬਿਨ ਕਰਤਾਰ ਨ ਕਿਰਤਮ ਮਾਨੋ ਆਦ ਅਜੋਨ ਅਜੈ ਅਬਨਾਸੀ ਤਹਿ ਪਰਮੇਸ਼ਰ ਜਾਨੋ ਰਹਾਉ ਕਹ ਭਇਓ ਜੋ ਆਨ ਜਗਤ ਮੈਂ ਦਸਕ ਅਸੁਰ ਹਰ ਘਾਇ ਅਦਕ ਪਰਪੰਚ ਦਿਖਾਏ ਸਭਨ ਕਹ ਆਪ ਹੈ ਬ੍ਰਹਮ ਕਹਾਈ ਭੰਜਨ ਗੜਨ ਸਮਰਥ ਸਦਾ ਪ੍ਰਭ ਸੋਕਿਮ ਜਾਤ ਗਨਾਇਓ ਤਾਤੇ ਸਰਬ ਕਾਲ ਕੇ ਅਸਕੋ ਘਾਇ ਬਚਾਏ ਨ ਆਇਓ ਕੈਸੇ ਤੋਹੇ ਤਾਰ ਹੈ ਸੁਨ ਜੜ ਆਪ ਡੁੱਬਿਓ ਭਵ ਸਾਗਰ ਛੁਟੇ ਹੋ ਕਾਲ ਫਾਸਤੇ ਤਬਹੀ ਗਹੋ ਸਰਨ ਜਗ ਤਾਗਰ ਖਿਆਲ ਪਾਰਸਾ ਹੀ ਦਸਵੀਂ ਮਿੱਤਰ ਪਿਆਰੇ ਨੂੰ ਹਾਲ ਮਰੀਦਾਂ ਦਾ ਕਹਿਣਾ ਤੁਦ ਬਿਨ ਰੋਗ ਰਜ਼ਾਇਆ ਦਾ ਓਡਣਾ 나ਗ ਨਵਾਸਾ ਦੇ ਰਹਿਣਾ ਸੂਲ ਸੁਰਾਹੀ ਖੰਜਰ ਪਿਆਲਾ ਬਿੰਗ ਕਸਾਈਆ ਦਾ ਸਹਿਣਾ ਯਾਰੜੇ ਦਾ ਸਾਨੂੰ ਸੱਥਰ ਚੰਗਾ ਪਟ ਖੇੜਿਆ ਦਾ ਰਹਿਣਾ ਤਿਲੰਗ ਕਾਫੀ ਪਾਤਸ਼ਾਹੀ ਦਸਵੀਂ ਕੇਵਲ ਕਾਲਈ ਕਰਤਾਰ ਆਦ ਅੰਤ ਅਨੰਤ ਮੂਰਤ ਗੜਨ ਭੰਜਨ ਹਾਰ ਰਹਾਉ ਨਿੰਦ ਉਸਤਤ ਜਾਉਨ ਕੇ ਸਮ ਸਤਰ ਮਿੱਤਰ ਨਾ ਕੋਏ ਕੌਨ ਬਾਟ ਪਰੀ ਤਿਸ ਪਥ ਸਾਰਥੀ ਰਥ ਹੋਏ ਤਾਤ ਮਾਤ ਨਾ ਜਾਤ ਜਾ ਕਰ ਪੁੱਤਰ ਪੌਤਰ ਮੁਕੰਦ ਕੌਨ ਕਾਜ ਕਹਾਹੇ ਗੇ ਤੇ ਆਨ ਦੇਵਕ ਨੰਦ ਦੇਵ ਦੇਤ ਦਿਸਾ ਵਿਸਾ ਜਿਹ ਕੀਨ ਸਰਬ ਪਸਾਰ ਕੌਨ ਉਪਮਾ ਤਾਉਨ ਕੋ ਮੁਖ ਲੇਤ ਨਾਮ ਮੋਰਾਰ ਰਾਗ ਬਿਲਾਵਲ ਪਾਰਸ਼ਾ ਹੀ ਦਸਵੀਂ ਸੋ ਕਿਮ ਮਾਨ ਸਰੂਪ ਕਹਾਏ ਸਿੱਧ ਸਮਾਧ ਸਾਧ ਕਰ ਹਾਰੇ ਕਯੋ ਹੂ ਨਾ ਦੇਖਨ ਪਾਏ ਰਹਾਉ ਨਾਰਦ ਵਿਆਸ ਪਰਾਸਰ ਧਰੂ ਸੇ ਧਿਆਵਤ ਧਿਆਨ ਲਗਾਏ ਵੇਦ ਪੁਰਾਨ ਹਾਰ ਹਟ ਛਾਡਿਓ ਤਦਪੇ ਧਿਆਨ ਨ ਆਏ ਦਾਨਵ ਦੇਵ ਪ੍ਰ사ਚ ਪ੍ਰੇਤ ਤੇ ਨਿਤਹ ਨੇਤ ਕਹਾਏ ਸੂਸ਼ਮ ਤੇ ਸੂਸ਼ਮ ਕਰ ਚੀਨੇ ਬ੍ਰਿਧਨ ਬ੍ਰਿਧ ਬਤਾਏ ਉਹਮ ਅਕਾਸ਼ ਅਪਤਾਲ ਸਭ ਸਜ ਏਕ ਅਨੇਕ ਸਦਾਏ ਸੋ ਨਰਕਾਲ ਫਾਸਤੇ ਬਾਚੇ ਜੋ ਹਰ ਸਰਣ ਸਦਾਏ ਰਾਗ ਦੇਵਗੰਧਾਰੀ ਪਾਰਸਾ ਹੀ ਦਸਵੀਂ ਇਕ ਬਿਨ ਦੂਸਰ ਸੋ ਨਾ ਚਨਾਰ ਭੰਜਨ ਘੜਨ ਸਮਰੱਥ ਸਦਾ ਪ੍ਰਭ ਜਾਣਤ ਹੈ ਕਰਤਾਰ ਰਹਾਉ ਕਹਾ ਭਇਓ ਜੋ ਅਤ ਹਿਤ ਚਿਤ ਕਰ ਬਹੁ ਬਿਦ ਸਿਲਾ ਪੂਜਾਈ ਪਾਨ ਥਕਿਓ ਪਾਹਨ ਕਹ ਪਰਸਤ ਕਸ਼ ਕਰ ਸਿਧ ਨ ਆਈ ਅਛਤ ਤਤੂਪ ਦੀਪ ਅਰਪਤ ਹੈ ਪਾਨ ਕਸ਼ੂ ਨਾ ਖੈ ਹੈ ਤਾ ਮੈਂ ਕਹਾ ਸਿਧ ਹੈ ਰੇ ਜੜ ਤੋਹੇ ਕਸ਼ੂ ਬਰਦਾ ਹੈ ਜੋ ਜੀਅ ਹੋਤ ਤਉ ਦੇਤ ਕਸ਼ੂ ਤੋਹੇ ਮਨ ਬਚ ਕਰਮ ਵਿਚਾਰ ਕੇਵਲ ਏਕ ਸਰਣ ਸੁਆਮੀ ਵਿਨ ਯੋਨਹ ਕਤ ਹੈ ਉਧਾਰ ਰਾਗ ਦੇਵਗੰਧਾਰੀ ਪਾਤਸਾਹੀ ਦਸਵੀਂ ਬਿਨ ਹਰ ਨਾਮ ਨਵਾਚਨ ਪੈ ਹੈ ਚੌਦਹ ਲੋਕ ਜਾਹੇ ਬਸ ਕੀਨੇ ਤਾਤੇ ਕਹਾ ਪਲਹਿ ਰਹਾਉ ਰਾਮ ਰਹੀਮ ਉਬਾਰ ਨਾ ਸਕਹਿ ਜਾਕਰ ਨਾਮ ਰਟੈ ਹੈ ਬ੍ਰਹਮਾ ਵਿਸ਼ਨੁਰ ਊਧਰ ਸੂਰਜ ਸਸ ਤੇ ਬਸ ਕਾਲ ਸਬੈ ਹੈ ਵੇਦ ਪੁਰਾਨ ਕੁਰਾਨ ਸਬੈ ਮਤ ਜਾ ਕਹ ਨੇਤ ਕਹ ਹੈ ਇੰਦਰ ਫਨਿੰਦਰ ਮਨਿੰਦਰ ਕਲਪ ਬਹੁ ਧਿਆਬ ਤ ਧਿਆਨ ਨ ਅਹੈ ਜਾਕਰ ਰੂਪ ਰੰਗ ਨਹ ਜਨਿਅਤ ਸੋਕਿਮ ਸਿਆਮ ਕਹ ਹੈ ਛੁਟ ਹੋ ਕਾਲ ਜਾਲ ਤੇ ਤਬਹੀ ਤਾਹੇ ਚਰਨ ਲਪਟੈ ਹੈ ਜਾ ਕਰ ਰੂਪ ਰੰਗ ਨਹ ਜਨਿਅਤ ਸੋ ਕਿਮ ਸਿਆਮ ਕਹੈ ਹੈ ਛੁਟ ਹੋ ਕਾਲ ਜਾਲ ਤੇ ਤਬਹੀ ਤਾਹੇ ਚਰਨ ਲਪਟੈ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ